ਤੇ ਇੱਕ ਕ੍ਰਾਂਤੀਕਾਰੀ ਗਾਇਕ ਹਨ। ਸੋ ਹੁਣ ਮੈਂ ਬੇਨਤੀ ਕਰਾਂਗਾ ਬਿੱਕਰ ਸਿੰਘ ਅਨੰਤ ਹੋਣਾ ਨੂੰ ਕਿ ਇੱਕ ਦੋ ਮਿੰਟਾਂ ਦੇ ਵਾਸਤੇ ਉਹ ਮੰਚ ਉੱਪਰ ਆ ਕੇ ਬੋਲਣ, ਬਿੱਕਰ ਸਿੰਘ ਅਨੰਤ। ਅਤੇ ਉਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਅਗਲੇ ਬੁਲਾਰੇ ਨੂੰ, ਡਾਕਟਰ ਹਰਜਿੰਦਰ ਸਿੰਘ ਜੱਖੋ ਜੀ ਨੂੰ, ਕਿ ਉਹ ਵੀ ਤਿਆਰ ਰਹਿਣ ਜੀ। ਕਿਸਾਨੀ ਅੰਦੋਲਨ ਦੇ ਵਿੱਚ ਇਕੱਤਰ ਹੋਏ ਮਾਈ ਭਾਈ ਵੀਰੋ, ਸਾਨੂੰ ਸਾਰਿਆਂ ਨੂੰ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ 644ਵੇਂ ਦਿਨ 'ਤੇ ਲੱਖ ਲੱਖ ਮੁਬਾਰਕ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਜੀਵਨੀ ਬਾਰੇ, ਉਹਨਾਂ ਦੀ ਫਿਲੋਸਫੀ ਬਾਰੇ ਅਤੇ ਕਿਸਾਨੀ ਅੰਦੋਲਨ ਬਾਰੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਔਰ ਮੇਰੇ ਕੋਲ ਟਾਈਮ ਵੀ ਲਿਮਿਟਡ ਹੀ ਆ, ਮੈਂ ਤੁਹਾਡੇ ਨਾਲ ਦੋ ਚਾਰ ਹੀ ਸਿਰਫ ਗੱਲਾਂ ਕਰਨੀਆਂ। ਸਭ ਤੋਂ ਪਹਿਲਾਂ ਮੈਂ ਸਾਹਮਣੇ ਦੇਖਦਾ ਕਿ ਮੇਰੀਆਂ ਬੀਬੀਆਂ, ਭੈਣਾਂ ਅਤੇ ਬੱਚੀਆਂ ਬੈਠੀਆਂ ਨੇ, ਔਰ ਲੰਬੇ ਸਮੇਂ ਤੋਂ ਇਹ ਮੇਰੇ ਵੀਰਾਂ ਦਾ ਸਹਿਯੋਗ ਦੇ ਰਹੀਆਂ ਨੇ। ਮੈਂ ਇਹਨਾਂ ਦੇ ਇਸ ਸਿਦਕ ਨੂੰ ਸਲੂਟ ਕਰਦਾ ਕਿ ਲੰਬੇ ਸਮੇਂ ਤੋਂ ਕਿ ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ ਇੱਥੇ ਬੈਠ ਕੇ ਮੇਰੇ ਭਰਾਵਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੀਆਂ ਨੇ। ਕਿਉਂਕਿ ਕਹਿੰਦੇ ਆ ਵੀ ਕਿਸੇ ਵੀ ਇਨਸਾਨ ਦੀ ਕਾਮਯਾਬੀ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ, ਚਾਹੇ ਉਹ ਕਿਸੇ ਰੂਪ ਦੇ ਵਿੱਚ ਵੀ ਹੋਵੇ, ਮਾਂ, ਭੈਣ, ਪਤਨੀ। ਜਿਹੜੀ ਮਾਂ, ਭੈਣ, ਪਤਨੀ ਆਪਣੇ ਵੀਰ ਭਾਈ ਨਾਲ ਲੜ ਕੇ ਲੱਗਦੀ ਆ ਤਾਂ ਅੰਦੋਲਨ ਕਦੇ ਉਹ ਫੇਲ ਨਹੀਂ ਹੁੰਦੇ। ਸੋ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਕਿ ਮੇਰੀਆਂ ਬੀਬੀਆਂ, ਭੈਣਾਂ ਲਗਾਤਾਰ 3 ਮਹੀਨਿਆਂ ਤੋਂ ਇੱਥੇ ਬੈਠੀਆਂ ਨੇ। ਦੂਸਰੀ ਗੱਲ ਕਿ ਇਸ ਕਿਸਾਨੀ ਅੰਦੋਲਨ ਦੇ ਵਿੱਚੋਂ ਕਮ ਸੇ ਕਮ 200 ਬੱਚਾ ਸਾਡਾ ਤਿਰੰਗੇ ਵਿੱਚ ਲਿਪਟ ਕੇ ਘਰਾਂ 'ਚ ਪਹੁੰਚ ਗਿਆ, ਔਰ ਉਹਨਾਂ ਮੇਰੇ ਵੀਰ ਭਾਈਆਂ ਨੂੰ, ਭੈਣਾਂ ਨੂੰ ਵੀ ਸਲੂਟ ਬਣਦਾ ਕਿ ਜਿਨ੍ਹਾਂ ਨੇ ਇਹ ਦੁੱਖ, ਜਿਨ੍ਹਾਂ ਦੇ ਬੱਚੇ ਘਰਾਂ 'ਚੋਂ ਚਲੇ ਗਏ ਆ, ਉਹਨਾਂ ਲਈ ਵੀ ਸਲੂਟ ਹੈ। ਦੂਸਰੀ ਗੱਲ ਮੈਂ ਅੱਜ ਲਾਸਟ ਦੇ ਵਿੱਚ ਇਹ ਗੱਲ ਕਹਿਣੀ ਹੈ ਵੀ ਅੱਜ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। 644 ਸਾਲ, 43 ਸਾਲ ਹੋ ਗਏ, 44 ਮੱਝ ਉਹਨਾਂ ਦਾ ਜਨਮ ਦਿਹਾੜਾ ਹੈ। ਉਦੋਂ ਤੋਂ ਲੈ ਕੇ ਅੱਜ ਤੱਕ ਨੋਟ ਰੱਖਿਓ, ਇਹ ਗੱਲ ਅੱਜ ਗੱਲ ਸਮਝਣ ਵਾਲੀ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਲੜਾਈ ਕਿਹਦੇ ਨਾਲ ਸੀ, ਉਹ ਵਿਵਸਥਾ ਕੀ ਸੀ, ਉਹ ਕਿਹੜੀ ਵਿਵਸਥਾ ਸੀ ਜਿਹੜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਇੱਕ ਨੋਰਮਲ ਜੀਵਨ ਨਹੀਂ ਸੀ ਜੀਣ ਦਿੰਦੀ, ਉਹ ਵਿਵਸਥਾ ਕੀ ਸੀ। ਅੱਜ ਕਿਸੇ ਜਾਤ ਪਾਤ ਦੀ ਗੱਲ ਨਹੀਂ ਹੈ, ਉਹ ਮਨੋਵਾਦੀ ਵਿਵਸਥਾ ਸੀ। ਉਸ ਤੋਂ ਬਾਅਦ ਸਾਡੇ ਦੂਸਰੇ ਰਹਿਬਰ ਆਏ 1891 'ਚ, ਡਾਕਟਰ VR ਅੰਬੇਦਕਰ ਸਾਹਿਬ, ਉਹਨੇ ਵੀ ਇਹ ਝੱਲਿਆ ਆਪਣੇ ਆਪਣੇ ਪਿੰਡੇ 'ਤੇ ਝੱਲਿਆ ਉਸੇ ਮਨੋਵਾਦੀ ਵਿਵਸਥਾ ਤੋਂ। ਔਰ 5000 ਸਾਲ ਤੋਂ ਲੈ ਕੇ ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡ ਕੇ ਭਾਈ ਨਾਲੋਂ ਭਾਈ ਅਲੱਗ ਕਰਾ ਕੇ ਅੱਜ ਅਸੀਂ ਇੱਥੇ ਬੈਠੇ ਹਾਂ ਇਹਨਾਂ ਦੀਆਂ ਗੱਲਾਂ ਸੁਣਨ ਲਈ, ਕਿ ਸਾਨੂੰ ਇਹਨਾਂ ਨੂੰ ਪਤਾ ਕਿ ਅਸੀਂ ਤਾਂ ਭਾਈ ਨਾਲੋਂ ਭਾਈ ਵੰਡਦਾ, ਅਸੀਂ ਮੇਰੇ ਵੀਰ ਸਾਰੇ ਚੌਥੇ ਪੌੜੇ ਦੇ ਲੋਕ ਹਾਂ, ਸਾਨੂੰ ਜੇ ਅੱਜ ਅਸੀਂ ਇਕੱਠੇ ਨਾ ਹੋਏ ਤਾਂ ਮੋਦੀ ਅੱਜ ਜਿਸ ਤਰ੍ਹਾਂ ਸਾਡਾ ਸਾਨੂੰ ਕਸੌਟੀ 'ਤੇ ਲਾ ਰਿਹਾ, ਇਸ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਣਾ। ਕਾਮਯਾਬ ਇਸ ਕਰਕੇ ਨਹੀਂ ਹੋਊਗਾ ਜੇ ਅਸੀਂ ਇਕੱਠੇ ਹੋ ਗਏ, ਕਿਉਂਕਿ ਇਸ ਵਿਵਸਥਾ ਨੇ ਲੰਬੇ ਸਮੇਂ ਤੋਂ ਸਾਨੂੰ ਪਾੜ ਕੇ, ਪਹਿਲਾਂ ਅੰਗਰੇਜ਼ਾਂ ਦਾ ਡਿਵਾਈਡ ਐਂਡ ਰੂਲ ਵਾਲਾ ਨੀਤੀ ਅੱਜ ਵੀ ਉਹੀ ਚੱਲਦੀ ਹੈ। ਸਾਨੂੰ ਇਹ ਗੱਲ ਸਮਝਣੀ ਪੈਣੀ ਹੈ ਕਿ ਸਾਨੂੰ ਵੰਡਿਆ ਕਿੱਦਾਂ ਜਾ ਰਿਹਾ। ਮੈਂ ਤੁਹਾਡੇ ਨਾਲ ਬਹੁਤੀਆਂ ਗੱਲਾਂ ਨਹੀਂ ਕਰਦਾ ਕਿ ਬਹੁਤ ਲੰਬਾ, ਅਜੇ ਸਾਡੇ ਕੋਲ ਬੁਲਾਰੇ ਬੈਠੇ ਆ, ਅਸੀਂ ਵੀ ਬੇਜ਼ਮੀਨੇ ਲੋਕ ਅੱਜ ਤੁਹਾਡੇ ਨਾਲ। ਕੋਈ ਸਮਾਂ ਹੁੰਦਾ ਸੀ ਕਹਿੰਦੇ ਕਿ ਜ਼ਿਮੀਂਦਾਰ 'ਤੇ ਕੋਈ ਆਫਤ ਆ ਪਵੇ ਨਾ, ਸੀਰੀ ਦੇ ਗਲ ਲੱਗ ਕੇ ਰੋਂਦਾ ਸੀ ਕਿ ਵੀ ਯਾਰ ਕੀ ਕਰੀਏ। ਉਦੋਂ ਵੀ ਸੀਰੀ ਦਲਾਸਾ ਦਿੰਦਾ ਸੀ ਕਿ ਤੇਰੇ ਨਾਲ ਖੜਿਆ। ਮੈਂ ਅੱਜ ਵੀ ਕਹਿੰਦਾ ਵੀ ਸੀਰੀ ਤੁਹਾਡੇ ਨਾਲ ਖੜਾ ਔਰ ਤੁਹਾਡੇ ਨਾਲ ਹੀ ਖੜਾ ਰਹੂਗਾ। ਸੋ ਤੁਸੀਂ ਮੇਰੇ ਵੀਰ ਇਕੱਠੇ ਹੋ ਕੇ, ਐਸੇ ਤਰ੍ਹਾਂ ਅਸੀਂ ਪਹਿਲਾਂ ਵੀ ਅਲੱਗ ਅਲੱਗ ਬਾਰਡਰਾਂ 'ਤੇ ਜਾ ਕੇ ਆਏ ਹਾਂ, ਅੱਜ ਵੀ ਸਤਿਗੁਰ ਧਰਮ ਸਮਾਜ, ਸਤਿਗੁਰੂ ਰਵਿਦਾਸ ਫੈਡਰੇਸ਼ਨ ਪੰਜਾਬ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਜਿੱਥੇ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ, ਅਸੀਂ ਤੁਹਾਡੇ ਹਰ ਗੱਲ 'ਤੇ ਪਹਿਰਾ ਦਿਆਂਗੇ। ਪਰ ਮੈਂ ਇੱਕ ਬੇਨਤੀ ਕਰਦਾ ਕਿ ਜਿਵੇਂ ਅੱਜ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ,
ਜਦੋਂ ਅਸੀਂ ਇਹ ਜੰਗ ਜਿੱਤ ਕੇ ਵਾਪਸ ਜਾਈਏ ਉਦੋਂ ਵੀ ਅਸੀਂ ਇਦਾਂ ਹੀ ਏਕੇ ਦਾ ਸਬੂਤ ਦਈਏ ਫਿਰ ਇਹਨਾਂ ਚੀਜ਼ਾਂ ਦਾ ਫਾਇਦਾ ਹੋਊਗਾ। ਸੋ ਮੈਂ ਅਖੀਰ ਦੇ ਵਿੱਚ ਤੁਹਾਨੂੰ ਫਿਰ ਇਹ ਗੁਰੂਆਂ ਪੀਰਾਂ ਦੀ ਧਰਤੀ ਮੇਰੀਆਂ ਭੈਣਾਂ ਬੀਬੀਆਂ ਮਾਈ ਭਾਗੋ ਦੀਆਂ ਵਾਰਸਾਂ ਮਾਤਾ ਗੁਜਰ ਕੌਰ ਦੀਆਂ ਵਾਰਸਾਂ ਤੁਸੀਂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਵਾਰਸੋ ਅਸੀਂ ਇਕੱਲੇ ਇਕੱਲੇ ਨਾਲ ਸਵਾ ਲੱਖ ਲੜਿਆ ਸਵਾ ਲੱਖ ਨਾਲ ਅਸੀਂ ਇਕੱਲਾ ਇਕੱਲਾ ਲੜਿਆ ਅੱਜ ਤਾਂ ਅਸੀਂ ਲੱਖਾਂ 'ਚ ਬੈਠੇ ਸਾਨੂੰ ਕੋਈ ਚਿੰਤਾ ਨਹੀਂ ਅਸੀਂ ਇਹ ਲੜਾਈ ਲੜਨੀ ਹੈ ਔਰ ਇਹ ਜੰਗ ਜਿੱਤ ਕੇ ਜਾਣੀ ਔਰ ਇਸ ਮੋਦੀ ਨੂੰ ਅਹਿਸਾਸ ਕਰਾ ਕੇ ਜਾਣਾ ਕਿ ਅਸੀਂ ਜੰਗਾਂ ਜਿੱਤੀਆਂ ਨੇ ਔਰ ਇਹ ਵੀ ਜਿੱਤਣੀਆਂ ਸੋ ਇੰਨੀਆਂ ਕੁ ਬੇਨਤੀਆਂ ਕਰਦਾ ਕਿ ਮਾਤਾ ਜਾਚਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।